ਹਲਵਾਈ ਦੀ ਦੁਕਾਨ ਦੇ ਵਿੱਚ ਵੜ ਗਿਆ ਟਰੱਕ। ਦੁਕਾਨ 'ਚ ਮਜ਼ਦੂਰ ਕਰ ਰਹੇ ਸੀ ਕੰਮ, ਵੇਖੋ ਕਿਵੇਂ ਕਰ ਦਿੱਤਾ ਹਲਵਾਈ ਦਾ ਵੱਡਾ ਨੁਕਸਾਨ। ਤਾਂ ਦੱਸ ਦਈਏ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਜਿੱਥੇ ਇੱਕ ਤੇਜ਼ ਰਫ਼ਤਾਰ ਟਰੱਕ ਹਲਵਾਈ ਦੀ ਦੁਕਾਨ ਦੇ ਵਿੱਚ ਵੜ ਜਾਂਦਾ ਹੈ, ਅਤੇ ਜਦੋਂ ਹਲਵਾਈ ਦੀ ਦੁਕਾਨ ਦੇ ਵਿੱਚ ਕਈ ਮਜ਼ਦੂਰ ਕੰਮ ਕਰ ਰਹੇ ਹੁੰਦੇ ਆ ਤਾਂ ਇਸ ਦੌਰਾਨ ਇਹ ਟਰੱਕ ਹਲਵਾਈ ਦੀ ਦੁਕਾਨ ਦੇ ਵਿੱਚ ਵੜ ਜਾਂਦਾ ਅਤੇ ਭਾਰੀ ਨੁਕਸਾਨ ਇਸ ਦੇ ਵੱਲੋਂ ਕਰ ਦਿੱਤਾ ਜਾਂਦਾ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਟਰੱਕ ਹਲਵਾਈ ਦੀ ਦੁਕਾਨ ਦੇ ਵਿੱਚ ਵੜਿਆ, ਅਤੇ ਹਾਦਸੇ ਦੀ ਸੂਚਨਾ ਮਿਲਦੇ ਹੀ ਤੁਰੰਤ ਮੌਕੇ 'ਤੇ SSF ਦੀ ਟੀਮ ਵੀ ਪਹੁੰਚਦੀ ਹੈ, ਅਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਇਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਜਿਹੜੇ ਲੋਕ ਗੰਭੀਰ ਜ਼ਖਮੀ ਹੁੰਦੇ ਨੇ, ਅਤੇ ਫਿਰ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ। ਤਾਂ ਤੁਰੰਤ SSF ਦੀ ਟੀਮ ਮੌਕੇ 'ਤੇ ਪਹੁੰਚੀ ਸੀ ਅਤੇ ਇਹਨਾਂ ਦੇ ਵੱਲੋਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ ਸੀ। ਤਾਂ ਦੱਸ ਦੇ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਈ ਲੋਕ ਇਸ ਦੇ ਵਿੱਚ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਹਾਦਸਾ ਦੱਸ ਦਈਏ ਕਿ ਪਠਾਨਕੋਟ ਜੰਮੂ ਰਾਹ 'ਤੇ ਹੋਇਆ, ਜਿੱਥੇ ਇਹ ਵੱਡਾ ਦਰਦਨਾਕ ਹਾਦਸਾ ਹੋਇਆ, ਜਿੱਥੇ ਹਲਵਾਈ ਦੀ ਦੁਕਾਨ ਦੇ ਵਿੱਚ ਕਈ ਮਜ਼ਦੂਰ ਕੰਮ ਕਰ ਰਹੇ ਹੁੰਦੇ ਆ, ਆਪਣਾ ਸਮਾਨ ਤਿਆਰ ਕਰ ਰਹੇ ਹੁੰਦੇ ਆ, ਤਾਂ ਇਸੀ ਦੌਰਾਨ ਤਾਂ ਇੱਕ ਟਰੱਕ ਆਉਂਦਾ ਅਤੇ ਇਹ ਇਹਨਾਂ ਦੀ ਦੁਕਾਨ ਦੇ ਵਿੱਚ ਵੜ ਜਾਂਦਾ, ਜਿਸ ਕਰਕੇ ਭਾਰੀ ਨੁਕਸਾਨ ਇਸ ਹਲਵਾਈ ਨੂੰ ਝੱਲਣਾ ਪਿਆ। ਪ੍ਰਸ਼ਾਸਨ ਨੂੰ ਕੁਛ ਨਾ ਕੁਛ ਇੰਤਜ਼ਾਮ ਕਰਨਾ ਚਾਹੀਦਾ, ਬਾਕੀ ਦੇਖਿਆ ਜਾਵੇ ਅੰਦਰ ਲੋਕ ਸ਼ਰਾਬ ਦੀ ਖਾਲੀ ਮਿਲੀ ਹੈ, ਦੁਕਾਨਦਾਰ ਡਰਾਈਵਰ ਦੇਖਿਆ ਨੀ ਦੂਜੇ ਲੱਗ ਲੇਕਿਨ ਅੰਦਰ ਬੋਤਲ ਖਾਲੀ ਮਿਲੀ ਹੈ, ਟਰੱਕ ਵਿੱਚ ਬੋਤਲ ਮਿਲੀ ਹੈ, ਦੂਜੀ ਗੱਡੀ ਉਹਦੇ ਡਰਾਈਵਰ ਦੇ ਸੱਟਾਂ ਲੱਗੀਆਂ, ਲੇਕਿਨ ਬਚਾਅ ਹੋ ਗਿਆ 2000 ਦੇ ਵਿੱਚ ਬਚਾਅ ਦੇ ਸੱਟਾਂ ਲੱਗ ਗਈਆਂ ਜੀ। ਟਰੱਕ ਹੈ ਉਹ ਹਾਈਵੇ ਤੋਂ ਚੱਲਦਾ ਓਵਰ ਸਪੀਡ ਸੀ, ਉਹ ਆ ਕੇ ਸਿੱਧੇ ਜਿਹੜੀ 4 ਨੰਬਰ ਰੋਡ ਦੇ ਕੰਨੇ ਇੱਕ ਦੁਕਾਨ ਹੈ ਹਲਵਾਈ ਦੀ, ਉਹਦੇ ਅੰਦਰ ਸਿੱਧਾ ਹੀ ਆ ਗਿਆ। ਉਹਦੇ ਨਾਲ ਉਹਦਾ ਦੁਕਾਨਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਾਊਂਟਰ ਟੁੱਟ ਗਏ ਨੇ, AC ਕਾਊਂਟਰ ਹੈ ਉਹ ਵੀ ਟੁੱਟਿਆ, ਉਹਦੇ ਆਪਣੇ ਵੀ ਸੱਟਾਂ ਲੱਗੀਆਂ, ਤੇ ਮੈਂ ਦੇਖਿਆ ਕਿ ਉਹਦੇ ਵਿੱਚ ਇੱਕ ਖਾਲੀ ਸ਼ਰਾਬ ਦੀ ਬੋਤਲ ਵੀ ਨਿਕਲੀ ਹੈ। ਮੇਰੀ ਇੱਕ ਬੇਨਤੀ ਹੈ ਕਿ ਪਹਿਲੇ ਡਾਕਟਰ ਦਾ ਜਿਹੜਾ ਡਰਾਈਵਰ ਹੈ ਉਹਦਾ ਮੈਡੀਕਲ ਵੀ ਕਰਵਾਇਆ ਜਾਵੇ, ਤੇ ਗਰੀਬ ਜਿਹੜਾ ਦੁਕਾਨਦਾਰ ਹੈ ਵਿਚਾਰਾ ਉਹਦਾ ਵੀ ਜਿਹੜਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਉਹ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹਦਾ ਨੁਕਸਾਨ ਹੋਇਆ ਉਹ ਤੇ ਭਰਪਾਈ ਹੋਵੇ। ਤੇ ਉਹਦਾ ਇੱਥੇ ਸਭ ਤੋਂ ਵੱਡੀ ਗੱਲ ਕਿ ਚੁਰਸਤਾ ਜਿਹੜਾ ਚੁਰਾਹਾ ਨੈਸ਼ਨਲ ਹਾਈਵੇ ਦੇ ਉੱਤੇ, ਇਹਦੇ ਉੱਤੇ ਮੇਰੀ ਸਰਕਾਰ ਦੇ ਅੱਗੇ ਬੇਨਤੀ ਹੈ, ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹਦੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਹੋਣਾ ਚਾਹੀਦਾ, ਆਵਾਜਾਈ ਦਾ ਜੋ ਕੰਟਰੋਲ ਹੀ ਕੋਈ ਨੀ, ਗੱਡੀਆਂ ਆ ਰਹੀਆਂ ਜਾ ਰਹੀਆਂ ਕੋਈ ਪੁੱਛ ਗਿੱਛ ਨੀ। ਔਰ ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਇਹਨਾਂ ਦੇ ਉੱਤੇ ਬੈਰੀਕੇਡ ਲਗਵਾਏ ਜਾਣ ਤਾਂ ਜੋ ਜਿਹੜੇ ਓਵਰ ਸਪੀਡ ਟਰੱਕ ਚੱਲਦੇ ਆ ਉਹ ਸਲੋ ਚੱਲਣ, ਜਨਤਾ ਕ੍ਰਾਸ ਕਰਨਾ ਜਾਂ ਲੋਕਾਂ ਨੇ ਪੈਦਲ ਕ੍ਰਾਸ ਕਰਨਾ ਹੋਗਾ, ਛੋਟੇ ਛੋਟੇ ਬੱਚੇ ਕ੍ਰਾਸ ਕਰਦੇ ਆ, ਆਉਂਦੇ ਜਾਂਦੇ ਆ ਸਕੂਲ ਤੋਂ ਆਉਂਦੇ ਜਾਂਦੇ ਆ, ਇੱਥੇ ਸਰਕਾਰ ਦਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਆ, ਇੱਥੇ ਜਿਹੜੇ ਕੈਮਰੇ ਵੀ ਲੱਗੇ ਆ
ਉਹ ਵੀ ਕੈਮਰੇ ਹਲੇ ਬੰਦ ਪਏ ਆ, ਟੁੱਟੇ ਪਏ ਆ। ਸਰਕਾਰ ਨੇ ਕੈਮਰੇ ਲਵਾਏ ਆ ਸਿਰਫ ਦੱਸਣ ਵਾਸਤੇ ਕਿ ਇੱਥੇ ਕੈਮਰੇ ਸੀਸੀ ਕੈਮਰੇ ਲੱਗੇ। ਮੈਂ ਥੋੜੀ ਦੇਰ ਬਾਅਦ ਚ ਆਇਆ, ਸਵਾਰੀਆਂ ਗੱਡੀ ਦੇ ਡਰਾਈਵਰ ਦੇ ਵਿੱਚ ਸੱਟਾਂ ਲੱਗੀਆਂ, ਟਰੱਕ ਦੇ ਡਰਾਈਵਰ ਨੂੰ ਵੀ ਸੱਟਾਂ ਲੱਗੀਆਂ। ਹਾਦਸੇ ਧਿਆਨ ਲਗਾਤਾਰ ਹਾਦਸੇ ਹੁੰਦੇ ਰਹਿੰਦੇ ਮਗਰ ਹਾਦਸੇ ਹੁੰਦੇ, ਪ੍ਰਸ਼ਾਸਨ ਥੋੜੀ ਜਿਹਾ ਆਉਂਦਾ ਗੱਲਾਂ ਬਾਤਾਂ ਕਰਦਾ ਚੱਲ ਜਾਂਦਾ, ਐਸੇ ਕਿਹੜੇ ਧਿਆਨ ਨੀ ਹੈਗਾ ਕਿ ਅਸੀਂ ਇੱਥੇ ਕੋਈ। ਮੈਂ ਬਾਰ ਬਾਰ ਮੈਂ ਕਿਹਾ ਕਿ ਇੱਥੇ ਬੈਰੀਕੇਟਰ ਲਗਵਾਏ ਜਾ, ਕੋਈ ਨੀ ਸੁਣਦਾ ਇੱਥੇ, ਬਸ ਸਭ ਬਸ ਗੱਲਾਂ ਕਰਦੇ ਆਏ ਨਿਕਲ ਜਾਂਦੇ। ਅੱਜ ਐਕਸੀਡੈਂਟ ਹੋਇਆ, ਥੋੜੀ ਬੋਤੀਆਂ ਗੱਲਾਂ ਹੋਣੀਆਂ, ਪ੍ਰਸ਼ਾਸਨ ਨੇ ਆਉਣਾ, ਸਾਰੀਆਂ ਗੱਲਾਂ ਕਰਨੀਆਂ ਬਾਅਦ ਚ, ਫਿਰ ਉਹੀ ਗੱਲ। ਬਿਲਕੁਲ ਜੀ, ਸਪੀਡ ਬ੍ਰੇਕਰ ਬਣਾਏ ਗਏ, ਕਿਤੇ ਕੀਤੇ ਗਿਆ, ਹੁਣ ਕੁਛ ਨੀ ਹੈਗਾ, ਸਭ ਕਦਮ